पंजाब में 1 मई तक बड़ा कर्फ्यू। लुधियाना में अभी तक 12 कोरोना पॉजिटिव आए हैं सामने। घर से बाहर निकलने पर मास्क लगाना किया गया लाजमी। पंजाब सरकार की तरफ से एक अहम फैसला लेते हुए कर्फ्यू की म्याद को बढ़ा दिया गया है। 1 मई तक की गई इस म्याद के बाद इसके मद्देनजर सभी जिलों के डिप्टी कमिश्नरों को जरूरी आदेश जारी किए गए हैं। लुधियाना के डीसी प्रदीप कुमार अग्रवाल ने बताया कि लुधियाना में अभी तक 574 सैंपल लिए जा चुके हैं, जिनमें से 467 सैंपलों की रिपोर्ट निगेटिव आ चुकी है, जबकि 12 केस पॉजिटिव आए हैं। डिप्टी कमिश्नर ने कहा कि आने वाले दिनों में कर्फ्यू को और भी सख्ती से लागू किया जाएगा। डिप्टी कमिश्नर ने इस दौरान बताया कि लुधियाना के अमरपुरा में 3 जगहों पर 2 पॉजिटिव मरीज आने के बाद इन दोनों जगहों को हॉटस्पॉट घोषित कर पूरी तरह से सील किया गया है। उन्होंने कहा कि अभी तक कर्फ्यू में लोगों का अच्छा सहयोग मिला और जो कर्फ्यू के दिनों में बढ़ोतरी की गई है, वे आज करते हैं कि लोगों में उन्हें अच्छा ही सहयोग मिलेगा। डिप्टी कमिश्नर ने ये भी साफ किया कि कुछ लोगों को ये लगता है कि कर्फ्यू सिर्फ सुबह 9 बजे से शाम तक का होता है, मगर ऐसा बिल्कुल नहीं है। उन्होंने साफ कर दिया कि कर्फ्यू पूरे 24 घंटे के लिए है, किसी भी समय किसी भी प्रकार के कर्फ्यू में कोई छूट नहीं है। उन्होंने ये भी कहा कि जिन लोगों को भी किसी कार्य के पास मिले हैं या किसी मेडिकल सुविधा के लिए पास मिला है, सभी लोगों को घर से बाहर जाते समय मुंह पर मास्क लगाना अनिवार्य है। आदेश के उल्लंघन करने पर उनके खिलाफ सख्त से सख्त कार्रवाई की जाएगी। हमारा भी आप सभी से निवेदन है कि घर पर रहें, अनावश्यक रूप से घर से बाहर ना निकलें, ताकि ये बीमारी की चैन को तोड़ा जा सके। अज मिति 10 अप्रैल 2020 तक असी लुधियाना विच 574 सैंपल जिहड़े हैंगे ओ कलेक्ट कीते ने। ये 574 सैंपलों विचों 467 सैंपलों की रिपोर्ट जिहड़ी हैगी ओ सानू प्राप्त हो चुकी है। कल दे 41 सैंपल ते अज दे 67 सैंपल, कुल मिला के 108 सैंपल जिहड़े हैंगे उन्हां दी रिपोर्ट आउण वाली बाकी है। जिहड़े 467 सैंपलों की रिपोर्ट सानू प्राप्त हुई है, उहदे विचों 443 सैंपल जिहड़े हैंगे ओह नैगेटिव पाए गए ने। 11 सैंपल इहो जिहे सीगे जिन्हां दी रिपोर्ट प्रॉपरली नहीं बन सकी सीगी, इस करके उन्हां नू इनकॉनक्लूसिव या रिजैक्ट डिकलेयर करता सीगा। 12 सैंपल जिहड़े हैंगे ओह पॉजिटिव पाए गए सीगे, 12 चों एक सैंपल जिहड़ा सीगा वो जलंधर दा सीगा और एक पेशेंट जिहड़ा सीगा वो बरनाले दे सन। 2 सैंपल साडे जिला लुधियाना दे संबंधित जिहड़े पेशेंट सीगे उन्हां दे PGI विच सैंपलिंग हुई सीगी, उत्थों ही उन्हां दी सैंपलिंग करके टेस्टिंग हुई है और वो दोनों पेशेंट जिहड़े हैंगे ओह नैगेटिव हैंगे। अज पंजाब सरकार वल्लों जिहड़ा कर्फ्यू लॉकडाउन सीगा उस नूं 1 मई तक वधा दिता है। पिछले तकरीबन 17-18 दिनों तो जिहड़ा लॉकडाउन ते कर्फ्यू चल रहा सीगा उहदे काफ़ी ठीक रिजल्ट जिहड़े सीगे वह मिल रहे सन और लोगों का भी जिहड़ा सहयोग हैगा वह भी काफ़ी चंगा सानू मिलिया हैगा। असी उम्मीद करते हाँ कि लोगों का जिहड़ा सहयोग सानू पिछले 17-18 दिनों तो मिलिया हैगा उही सहयोग जिहड़ा हैगा सानू अगे भी मिलेगा, क्योंकि ये जिहड़ी चीज़ हैगी ये बहुत ज़्यादा जरूरी है और लोगों की सहूलत वास्ते लोगों की सुरक्षा के वास्ते ही सरकार वालों जिहड़ा हैगा ये फैसला लिया है, क्योंकि इहदा इस बीमारी का कोई प्रॉपर इलाज सारियां नूं पता हैगा कि कोई इलाज नहीं हैगा। जे कोई बंदा कंटैमिनेट हो जाता है तो उहदी इम्यूनिटी अपनी सैल्फ इम्यूनिटी के बेसिस पर ही वह बंदा बच सकता है, अदरवाइज 2-3 डैथ्स भी जिहड़ियां हैगियां डिस्ट्रिक्ट दे विच हो चुकियां ने। ਤਾਂ ਸਾਰੀ ਸਾਡੀ ਸਾਰਿਆਂ ਦੀ ਜਿਹੜੀ ਹੈਗੀ ਉਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਵਾਸਤੇ ਅਸੀਂ ਆਪਣੇ ਘਰਾਂ ਦੇ ਵਿੱਚ ਰਹੀਏ, ਕੋਈ ਵੀ ਕਰਾਊਡ ਵਾਲੀ ਥਾਂ ਜਿਹੜੀ ਹੈਗੀ ਉੱਥੇ ਨਾ ਜਾਈਏ। ਇੱਕ ਬਹੁਤ ਵੱਡਾ ਕਨਫਿਊਜ਼ਨ ਦੇਖਣ ਨੂੰ ਆਇਆ ਹੈ ਕਿ ਕੁਛ ਲੋਕਾਂ ਨੂੰ ਇੰਝ ਜਾਪਦਾ ਹੈ ਕਿ ਜਿਹੜਾ ਕਰਫਿਊ ਹੈਗਾ ਉਹ ਸਿਰਫ ਔਰ ਸਿਰਫ ਸਵੇਰੇ 9 ਵਜੇ ਤੋਂ ਸ਼ਾਮ ਤੱਕ ਹੀ ਹੈਗਾ। ਇਹ ਕਰਫਿਊ ਜਿਹੜਾ ਹੈਗਾ, ਲੋਕਡਾਊਨ ਜਿਹੜਾ ਹੈਗਾ, ਉਹ ਪੂਰੇ 24 ਘੰਟਿਆਂ ਦੇ ਵਾਸਤੇ ਹੁੰਦਾ ਹੈ। ਕਈ ਲੋਕ ਇਹ ਸੋਚ ਕੇ ਕਿ ਸਵੇਰੇ 6 ਵਜੇ 7 ਵਜੇ 8 ਵਜੇ ਕਿ ਜੀ ਅਸੀਂ ਇਸ ਵੇਲੇ ਕੋਈ ਵੀ ਪੁਲਿਸ ਡਿਪਲੋਇਮੈਂਟ ਕੱਟ ਹੈਗਾ ਲੋਕ ਕੱਟ ਹੈਗੇ, ਤਾਂ ਉਹ ਬੰਦੇ ਜਿਹੜੇ ਹੈਗੇ ਕਦੇ ਕਦੇ ਕਿਸੇ ਕੰਮ ਦੇ ਵਾਸਤੇ ਕੋਈ ਘੁੰਮਣ ਫਿਰਨ ਦੇ ਵਾਸਤੇ ਨਿਕਲ ਜਾਂਦਾ ਹੈ। ਡੇਲੀ ਬੇਸਿਸ 'ਤੇ ਸਾਡੀ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਬੰਦਿਆਂ ਨੂੰ ਫੜਿਆ ਜਾ ਰਿਹਾ ਹੈ, ਉਹਨਾਂ ਨੂੰ ਓਪਨ ਜੇਲ੍ਹ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਤਾਂ ਮੇਰੀ ਸਾਰੇ ਦੇ ਸਾਰੇ ਨਾਗਰਿਕਾਂ ਨੂੰ ਲੋਕਾਂ ਨੂੰ ਬੇਨਤੀ ਹੈਗੀ ਕਿ ਇਸ ਤਰ੍ਹਾਂ ਦੀ ਕੋਈ ਵੀ ਵਾਇਲੇਸ਼ਨ ਨਾ ਕਰਨ, ਆਪਣੇ ਘਰਾਂ ਦੇ ਅੰਦਰ ਰਹਿਣ, ਆਪਣੇ ਆਪ ਨੂੰ ਵੀ ਸੁਰੱਖਿਅਤ ਰੱਖਣ ਔਰ ਆਪਣੇ ਪਰਿਵਾਰ ਵਾਲਿਆਂ ਨੂੰ ਵੀ ਸੁਰੱਖਿਅਤ ਰੱਖਣ। ਇਸ ਤੋਂ ਇਲਾਵਾ ਸਰਕਾਰ ਵੱਲੋਂ ਇੱਕ ਹੋਰ ਐਡਵਾਈਜ਼ਰੀ ਜਿਹੜੀ ਹੈਗੀ ਉਹ ਜਾਰੀ ਕੀਤੀ ਗਈ ਹੈ ਕਿ ਹੁਣ ਕੋਈ ਵੀ ਬੰਦਾ ਭਾਵੇਂ ਪਾਸ ਲੈ ਕੇ ਬਾਹਰ ਨਿਕਲਦਾ ਹੈ ਜਾਂ ਕਿਸੇ ਵੀ ਕੰਮ ਤੋਂ ਬਾਹਰ ਨਿਕਲਦਾ ਹੈ, ਉਹ ਸਾਰੇ ਕੇ ਸਾਰੇ ਬੰਦੇ ਜਿਹੜੇ ਹੈਗੇ
ਉਹਨਾਂ ਦੇ ਚਿਹਰੇ ਤੇ ਮਾਸਕ ਜਿਹੜਾ ਹੈਗਾ ਉਹ ਲੱਗਿਆ ਹੋਣਾ ਚਾਹੀਦਾ ਹੈ। ਤਾਂ ਮੇਰੀ ਇਹ ਵੀ ਬੇਨਤੀ ਹੈਗੀ ਕਿ ਜੋ ਵੀ ਬੰਦਾ ਆਪਣੇ ਪਾਸਿਸ ਦੇ ਰਾਹੀਂ ਵੀ ਬਾਹਰ ਨਿਕਲਦਾ ਹੈ ਉਹ ਵੀ ਆਪਣੇ ਆਪ ਨੂੰ ਪ੍ਰੋਪਰਲੀ ਕਵਰ ਕਰਕੇ ਰੱਖੇ ਔਰ ਮਾਸਕ ਦੀ ਵਰਤੋਂ ਕਰੇ। ਇਸ ਤੋਂ ਇਲਾਵਾ ਜਿਹੜੇ ਸਾਡੇ ਸੈਂਪਲਿੰਗ ਹੋਈ ਹੈ ਔਰ ਟੈਸਟ ਪੋਜ਼ਿਟਿਵ ਆਏ ਨੇ, ਸਾਡੇ ਦੋ ਪੁਆਇੰਟ ਐਸੇ ਹੈਗੇ ਜਿਹੜਾ ਲੁਧਿਆਣਾ ਦੇ ਵਿੱਚ, ਇੱਕ ਅਮਰਪੁਰਾ ਸ਼ਹਿਰ ਦੇ ਵਿੱਚ ਔਰ ਇੱਕ ਚੌਕੀਮਾਨ ਪਿੰਡ ਜਿਹੜਾ ਹੈਗਾ ਜਗਰਾਓਂ ਦੇ ਵਿੱਚ। ਉਹ ਦੋ ਪੁਆਇੰਟ ਇਹੋ ਜਿਹੇ ਹੈਗੇ ਜਿੱਥੇ ਕਿ ਨੰਬਰ ਆਫ ਕੇਸਿਸ ਜਿਹੜੇ ਹੈਗੇ, ਜਿਵੇਂ ਅਮਰਪੁਰਾ 'ਚ ਸਾਨੂੰ ਪਤਾ ਹੈ ਕਿ 3 ਕੇਸ ਆ ਚੁੱਕੇ ਨੇ ਔਰ ਚੌਕੀਮਾਨ ਪਿੰਡ ਦੇ ਵਿੱਚ 2 ਕੇਸ ਜਿਹੜੇ ਹੈਗੇ ਉਹ ਪੋਜ਼ਿਟਿਵ ਆ ਚੁੱਕੇ ਨੇ। ਉਹ ਦੋਨੋਂ ਪੁਆਇੰਟਾਂ ਨੂੰ ਅਸੀਂ ਹੌਟਸਪੌਟ ਡਿਕਲੇਅਰ ਕਰਤਾ ਹੈਗਾ, ਪ੍ਰੋਪਰ ਕੰਟੇਨਮੈਂਟ ਜਿਹੜੀ ਹੈਗੀ ਉੱਥੇ ਕਰਤੀ ਹੈਗੀ ਅਸੀਂ। ਹੁਣ ਅਸੀਂ ਉੱਥੇ ਐਕਸਟੈਂਸਿਵ ਸੈਂਪਲਿੰਗ ਜਿਹੜੀ ਹੈਗੀ ਉਹ ਕਰਨ ਜਾ ਰਹੇ ਹਾਂ, ਜਿਸ ਤੋਂ ਕਿ ਅਸੀਂ ਦੇਖ ਸਕੀਏ ਕਿ ਉਸ ਏਰੀਆ ਦੇ ਵਿੱਚ ਕਿਸੇ ਹੋਰ ਬੰਦੇ ਨੂੰ ਤਾਂ ਕੋਈ ਹੋਰ ਬੰਦਾ ਕੋਵਿਡ ਪੋਜ਼ਿਟਿਵ ਨਾ ਹੋਵੇ। ਇਸ ਤੋਂ ਇਲਾਵਾ ਇੱਕ ਹੋਰ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਲੋਕਾਂ ਦੇ ਨਾਲ ਸ਼ੇਅਰ ਕਰਨ ਵਾਲੀ ਸੀਗੀ ਕਿ ਅਸੀਂ ਆਪਣੇ ਸਿਵਲ ਹਸਪੀਟਲ ਦੀ ਜਿਹੜੀ ਓਪੀਡੀ ਤੇ ਐਮਰਜੈਂਸੀ ਹੈਗੀ ਉਸ ਨੂੰ ਅਸੀਂ ESI ਦੇ ਵਿੱਚ ਸ਼ਿਫਟ ਕਰਤਾ ਹੈਗਾ, ਤੇ ਹੁਣ ਆਪਾਂ ਸਿਵਲ ਹਸਪੀਟਲ ਦੇ ਵਿੱਚ ਸਿਰਫ ਕੋਵਿਡ ਦੇ ਪੇਸ਼ੈਂਟ ਜਿਹੜੇ ਹੈਗੇ ਉਹਨਾਂ ਨੂੰ ਰੱਖਾਂਗੇ, ਤੇ ਨਾਲ ਹੀ ਨਾਲ MCH ਫੈਸਿਲਿਟੀ, ਮਦਰ ਚਾਈਲਡ ਹਸਪੀਟਲ ਵਾਲੀ ਜਿਹੜੀ ਫੈਸਿਲਿਟੀ ਹੈਗੀ ਉਹ ਸਿਵਲ ਹਸਪੀਟਲ ਦੇ ਵਿੱਚ ਮਿਲੇਗੀ। ਦੇਖਿਏ, ਇਸ ਮੈਂ ਕਈ ਸਾਰੇ ਸਕੂਲਾਂ ਨੇ ਤਾਂ ਆਪਣੀ ਆਨਲਾਈਨ ਐਜੂਕੇਸ਼ਨ ਸਿਸਟਮ ਜਿਹੜਾ ਹੈਗਾ ਉਹ ਚਾਲੂ ਕਰਤਾ ਹੈਗਾ। ਬੱਚੇ ਵੀ ਹੁਣ ਘਰਾਂ ਦੇ ਵਿੱਚ ਹੀ ਹਨ, ਉਹਨਾਂ ਦੇ ਪੇਰੈਂਟਸ ਵੀ ਜਿਹੜੇ ਹੈਗੇ ਉਹਨਾਂ ਘਰਾਂ ਦੇ ਵਿੱਚ ਹੀ ਹਨ। ਤਾਂ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵਧੀਆ ਮੌਕਾ ਵੀ ਹੈਗਾ ਕਿ ਇੱਕ ਫੈਮਿਲੀ ਬੌਂਡਿੰਗ ਜਿਹੜੀ ਹੈਗੀ ਉਹ ਬਣਾਈ ਜਾ ਸਕਦੀ ਹੈ, ਤੇ ਫੈਮਿਲੀ ਬੌਂਡਿੰਗ ਦੇ ਨਾਲ ਨਾਲ ਪੇਰੈਂਟਸ ਜਿਹੜੇ ਹੈਗੇ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਵੀ ਸਕਦੇ ਨੇ। ਇੱਕ ਇਹ ਵੀ ਚੀਜ਼ ਜਿਹੜੀ ਹੈਗੀ ਉਹ ਧਿਆਨ 'ਚ ਆਈ ਸੀਗੀ ਕਿ ਕਈ ਸਾਰੇ ਲੋਕਾਂ ਦੇ ਵੱਲੋਂ ਪਾਸਿਸ ਦੀ ਜਿਹੜੀ ਹੈਗੀ ਉਹ ਦੁਰਵਰਤੋਂ ਵੀ ਕਦੇ ਕਦੇ ਕੀਤੀ ਜਾਂਦੀ ਹੈ, ਤਾਂ ਉਹਨੂੰ ਰੋਕਣ ਦੇ ਵਾਸਤੇ ਕੁਛ ਸਪੈਸ਼ਲ ਜਿਹੜੇ ਪਾਸਿਸ ਹੁੰਦੇ ਨੇ। ਫੋਰ ਐਗਜ਼ਾਮਪਲ, ਕਿਸੇ ਨੂੰ ਦੁਕਾਨ ਦਾ ਪਾਸ ਮਿਲਿਆ ਹੋਇਆ ਹੈ ਤਾਂ ਜਨਰਲੀ ਹਰੇਕ ਬੰਦਾ ਜਿਹੜਾ ਹੈਗਾ ਉਹ ਦੁਕਾਨ ਆਪਣਾ 9 ਤੋਂ 10 ਦੇ ਵਿਚਕਾਰ ਜਾਂਦਾ ਹੈ ਅਤੇ ਸ਼ਾਮੀ ਆਪਣੀ 6 ਵਜੇ ਦੇ ਨੇੜੇ ਤੇੜੇ ਆਪਣੀ ਦੁਕਾਨ ਨੂੰ ਬੰਦ ਕਰ ਲੈਂਦਾ ਹੈ। ਤਾਂ ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਹੈਗਾ ਕਿ ਜਿਹੜੇ ਇਸ ਤਰ੍ਹਾਂ ਦੇ ਪਾਸਿਸ ਹੈਗੇ ਜਿਨ੍ਹਾਂ ਦੀ ਇੱਕ ਵਰਕਿੰਗ ਟਾਈਮਿੰਗ ਜਿਹੜੀ ਹੈਗੀ ਉਹ ਬਿਲਕੁਲ ਹੀ ਸਪੈਸੀਫਾਈਡ ਹੁੰਦੀ ਹੈ, ਉਸ ਤਰ੍ਹਾਂ ਦੇ ਪਾਸਿਸ ਨੂੰ ਅਸੀਂ ਸਿਰਫ ਔਰ ਸਿਰਫ 10 ਵਜੇ ਤੋਂ 6 ਵਜੇ ਤੱਕ ਦੇ ਵਿਚਕਾਰ ਹੀ ਅਲਾਊ ਕਰਾਂਗੇ। ਔਰ ਕੁਛ ਪਾਸੇ ਜਿਹੜੇ ਹੈਗੇ ਜਿਹੜੇ ਐਮਰਜੈਂਸੀ ਨੇਚਰ ਦੇ ਹੋਗੇ, ਫੋਰ ਐਗਜ਼ਾਮਪਲ ਕਿਸੇ ਨੂੰ ਮੈਡੀਕਲ ਸਰਵਿਸ ਦੇ ਵਾਸਤੇ ਕਿਸੇ ਨੂੰ ਜਾਣਾ ਪੈ ਰਿਹਾ ਹੈ, ਕਿਸੇ ਨੇ ਬਲੱਡ ਡੋਨੇਸ਼ਨ ਦੇ ਵਾਸਤੇ ਪਾਸ ਲਿਆ ਹੋਇਆ, ਤਾਂ ਉਸ ਤਰ੍ਹਾਂ ਦੇ ਪਾਸੇ ਜਿਹੜੇ ਹੈਗੇ ਉਹ ਜਿਵੇਂ ਪਹਿਲਾਂ ਸੀਗੇ ਉਸ ਤਰ੍ਹਾਂ ਹੀ ਲਾਗੂ ਰਹਾਂਗੇ।